ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਪੰਜਾਬੀ ਮੀਨੀਆ ਤੇ ਆਪਣੇ ਫੋਨ ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਬੈਲ ਆਈਕਨ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਮੀਨੀਆ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਕੱਲ੍ਹ ਆਏ ਦਿਨ ਕਈ ਨਵੀਆਂ ਪੰਜਾਬੀ ਫਿਲਮਾਂ ਅਨਾਊਂਸ ਹੋ ਰਹੀਆਂ ਨੇ। ਇਹ ਫਿਲਮਾਂ ਜ਼ਿਆਦਾਤਰ ਆਉਣ ਵਾਲੇ ਸਾਲ 2019 ਵਿੱਚ ਰਿਲੀਜ਼ ਹੋਣ ਲਈ ਅਨਾਊਂਸ ਹੋ ਰਹੀਆਂ ਨੇ। ਇਸ ਟ੍ਰੈਂਡ ਨੂੰ ਫੋਲੋ ਕਰਦਿਆਂ ਹੀ ਪੰਜਾਬੀ ਇੰਡਸਟਰੀ 'ਚ ਬੰਬੂ ਘਾਟ, ਅੰਗਰੇਜ਼, ਲਾਹੌਰੀਆ, ਗੋਲਕ ਬੁਗਨੀ ਬੈਂਕ ਅਤੇ ਬਟੂਆ, ਵੇਖ ਬਰਾਤਾਂ ਚੱਲੀਆਂ ਅਤੇ ਅਸ਼ਕੇ ਵਰਗੀਆਂ ਸੁਪਰ ਹਿੱਟ ਫਿਲਮਾਂ ਪ੍ਰੋਡਿਊਸ ਕਰ ਚੁੱਕੇ ਪ੍ਰੋਡਕਸ਼ਨ ਹਾਊਸ ਰਿਦਮ ਬੋਇਜ਼ ਐਂਟਰਟੇਨਮੈਂਟ ਨੇ ਆਪਣੀਆਂ 3 ਨਵੀਆਂ ਫਿਲਮਾਂ ਅਨਾਊਂਸ ਕੀਤੀਆਂ। ਇਹ 3 ਫਿਲਮਾਂ ਨੇ ਰਾਈਟਰ, ਡਾਇਰੈਕਟਰ, ਐਕਟਰ ਅੰਬਰਦੀਪ ਸਿੰਘ ਦੀ ਕਾਰ ਰਿਬਨਾ ਵਾਲੀ, ਸਿੰਗਰ ਸੁਪਰਸਟਾਰ ਅਮਰਿੰਦਰ ਗਿੱਲ ਸਟਾਰਰ ਅਸ਼ਕੇ 2 ਅਤੇ ਐਕਟਰ ਹਰੀਸ਼ ਵਰਮਾ ਦੀ ਅਗਲੀ ਅਨਟਾਈਟਲਡ ਫਿਲਮ। ਇਹ 3 ਫਿਲਮਾਂ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕੋ ਪੋਸਟਰ ਸ਼ੇਅਰ ਕਰਕੇ ਅਨਾਊਂਸ ਕੀਤੀਆਂ ਗਈਆਂ। ਅੰਬਰਦੀਪ ਸਿੰਘ ਦੀ ਫਿਲਮ ਕਾਰ ਰੀਬਨਾ ਵਾਲੀ ਦੇ ਬਾਰੇ, ਇਹ ਫਿਲਮ ਨੂੰ ਪ੍ਰੋਡਿਊਸ ਕਰਨਗੇ ਰਿਦਮ ਬੋਇਜ਼ ਐਂਟਰਟੇਨਮੈਂਟ ਤੋਂ ਕਾਰਜ ਗਿੱਲ ਅਤੇ ਇਸ ਫਿਲਮ ਨੂੰ ਲਿਖਿਆ ਹੈ ਖੁਦ ਅੰਬਰਦੀਪ ਸਿੰਘ ਨੇ। ਗੁਪਤ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਹੈ ਕਿ ਇਸ ਫਿਲਮ ਵਿੱਚ ਅੰਬਰਦੀਪ ਖੁਦ ਐਕਟਿੰਗ ਵੀ ਕਰ ਰਹੇ ਨੇ। ਇਸ ਤੋਂ ਪਹਿਲਾਂ ਅੰਬਰ ਲਾਹੌਰੀਆ ਅਤੇ ਲਵ ਪੰਜਾਬ ਦੇ ਵਿੱਚ ਕੈਮੀਓ ਰੋਲਸ ਕਰਨ ਤੋਂ ਬਾਅਦ ਲੌਂਗ ਲਾਚੀ ਵਿੱਚ ਐਜ਼ ਅ ਲੀਡ ਐਕਟਰ ਡੈਬਿਊ ਕਰ ਚੁੱਕੇ ਨੇ। ਲੋਕਾਂ ਨੇ ਤਾਂ ਉਹਨਾਂ ਦੀ ਐਕਟਿੰਗ ਨੂੰ ਵੀ ਬਹੁਤ ਹੀ ਪਸੰਦ ਕੀਤਾ। ਇਹ ਫਿਲਮ ਨੂੰ ਸਿਨੇਮਾਜ਼ 'ਚ ਰਿਲੀਜ਼ ਕੀਤਾ ਜਾਏਗਾ ਇਸ ਸਾਲ ਦੇ ਐਂਡ ਤੱਕ, 14 ਦਸੰਬਰ 2018 ਨੂੰ। ਇਸ ਤੋਂ ਇਲਾਵਾ ਹਜੇ ਤੱਕ ਕੋਈ ਵੀ ਇਸ ਫਿਲਮ ਬਾਰੇ ਸਾਨੂੰ ਖਾਸ ਅਪਡੇਟ ਨਹੀਂ ਹੈ, ਪਰ ਹਰ ਫਿਲਮ ਦੀ ਤਰ੍ਹਾਂ ਇਸ ਫਿਲਮ ਦੀ ਹਰ ਅਪਡੇਟ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ ਜਲਦ ਤੋਂ ਜਲਦ। ਪੰਜਾਬੀ ਇੰਡਸਟਰੀ ਦੀਆਂ ਹੋਰ ਤਾਜ਼ਾ ਅਪਡੇਟਸ ਲਈ ਲੌਗ ਆਨ ਕਰੋ ਸਾਡੀ ਵੈਬਸਾਈਟ www.punjabimania.com ਅਤੇ ਨਾਲ ਹੀ ਵਧੀਆ ਪੰਜਾਬੀ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ। ਰੱਬ ਰਾਖਾ।